हेलो एवरीवन, वेलकम टू स्टडी रहस्य। अच्छा, आप कर रहे हैं टाइगर रिजर्व बारे, तो टेलीग्राम चैनल भी ज्वाइन कर सकते होंगे। सब तो पहला आप देखते हैं कि टाइगर रिजर्व ते नेशनल पार्क के बीच फर्क की है। कदे कदे आप सुनते हैं नेशनल पार्क, कदे कदे सुनते हैं टाइगर रिजर्व। कई बार नाम सेम ही होंगे, उन्होंने ही कहते हैं नेशनल पार्क, उन्होंने ही कहते हैं टाइगर रिजर्व। अपना कोल एक अरुणाचल प्रदेश के बीच हैगा की हैगा नाम दफा टाइगर रिजर्व भी है, नाम दफा नैशनल पार्क भी है। सरकार की करती हैगी, पहला तो वह मतलब नैशनल पार्क ही होंगे अपने को बड़ा, ठीक है। नाम दफा नैशनल पार्क है जिदा, तो नाम दफा नैशनल पार्क के अंदर जो मतलब जो वह हिस्सा मतलब सेंटर सरकार दे कोल चला जाए, नाम दफा जिवें सपोज करो अपना की नैशनल पार्क है, ये मतलब हम ए नहीं है भी नैशनल पार्क तो हैगा उरे शेर ने, उरे चित्ते ने, या उरे कुछ हो जानवर ने, पंक्षी ने, हाथी उत्थी ने, तो सारा कुछ मिक्स होगा। उरे आए नहीं हैगा जे टाइगर रिजर्व है तो पहले टाइगर्स ही होंगे, सारा कुछ मिक्स होगा। बस मतलब फर्क क्या आ जाता, वह वाली जगह सीधी एक तो सेंटर सरकार के अंडर आ जाती है पूरी की पूरी, तो सेंटर सरकार के जो अंदर आ जाती हैगी वाली टाइगर रिजर्व के अंदर, तो उन्होंने प्रोजेक्ट टाइगर के अंदर पा देंगे वह जगह। जो वह चीज़ प्रोजेक्ट टाइगर के अंदर चली गई तो वो लिए जो मतलब साल के अंदर जिन्हें उन्होंने पैसे मिलने ने, जिन्नी वो केयर करनी, प्रोटेक्शन करनी, तो वह सारा कुछ इनू मतलब फीचर इस चीज़ में मिलन लग जाते हैं टाइगर रिजर्व में। और कोई मतलब खास फर्क नहीं है, जिस सरकार के अंदर आ जाती है, सेंटर सरकार के अंदर आ जाती है, वो लिए स्पैशल पैसा मिलन लग जाए, तो वो अंदर टाइगर बचाने का काम थोड़ी जी ज़्यादा रिस्पोंसिबिलिटी बच जाते। नैशनल पार्क के अंदर हुंदा सारा कुछ है, मतलब जानवर सारे तरह के पाए जाते हैं। कई बार कोई स्पीसीज उतों की फेमस होंगी हैगी तो उतों की मतलब पर्टिकुलर मनी जाती है, कई बार कितने होर जगह तो वो चीज़ नहीं पाई जाती, तो मेन अपना यही हैगा। तो हूँ अपना जो प्रोजेक्ट टाइगर है, जो टाइगर रिजर्व ने अपने कि अंडर आते हैं, वो प्रोजेक्ट टाइगर के अंदर आते हैं। हम प्रोजेक्ट टाइगर की है, कहते अपना जो प्रोजेक्ट टाइगर है सेंटर द स्पोंसर्ड स्कीम है, मतलब सारा कुछ है केंद्र सरकार के अंदर आता है। प्रोजेक्ट टाइगर का शुरू कदों होया सीगा, 1 अप्रैल 1973 में शुरू होया सी। किने शुरू किया सीगा? इंदिरा गांधी ने। क्यों किया सीगा? क्योंकि जो टाइगर अपने देश का इंडिया का नैशनल एनीमल है, ठीक है, ये तो उदो की सीगा, ये जनसंख्या टाइगरों की बहुत घटन लग गई, तो सरकार मतलब चिंता होने लग गई भी इंडेंजर जानवर है, तो करके यदि केयर करने के लिए इन्होंने शुरू किया प्रोजेक्ट टाइगर शुरू किया। तो अज के टाइम के अंदर अपना जोड़ा ये टाइगर प्रोजेक्ट है किनिया स्टेट्स के अंदर इंप्लीमेंट होया होगा, यह होया होगा 18 स्टेट्स के अंदर। 18 स्टेट्स के आप अगों देख देंगे किड़िया हैगिया ने गिया, जो मतलब अपने स्टेट्स के अंदर भी होंगी। हूँ इदा नहीं है भी सेंटर की स्कीम है कल सेंटर का ही मतलब ये अधिकार रहूगा, स्टेट में भी बराबर हिस्सा रखनी पैंती है अंदर, उन्होंने मतलब केयर करन के अंदर, वो देखभाल करन के अंदर, मतलब ज़्यादा मतलब पार्ट तो सेंटर को चला जाता है, उन्होंने केयर करने के लिए पैसा वगैरह फंड देना प्रोवाइड कर काम। तो हूँ जो अपना प्रोजेक्ट टाइगर है कि मिनिस्ट्री के अंडर आता है, यह आता है यूनियन एनवायरमेंट फॉरेस्ट एंड क्लाइमेट चेंज मिनिस्ट्री के अंदर आता है प्रोजेक्ट टाइगर। तो अज के टाइम के जो आप वीडियो रिकॉर्ड करेंगे तो ये मंत्री कौन ने अपने प्रकाश जावेदकर ने, एक कितों चोन लड़के आए हैं महाराष्ट्र तो, इन्हों को 2 मिनिस्ट्रीज होर ने इनफॉर्मेशन से ब्रॉडकास्टिंग की, हैवी इंडस्ट्रीज से पब्लिक एंटरप्राइज की। हो सकता अज तो मतलब कल मंत्री ये बदल जाए तो कुछ नहीं पता, बट मिनिस्ट्री इन्हों की मतलब टाइगर की मिनिस्ट्री तो सेम रहेगी, हो सकता मंत्री चेंज हो जाए, तो मतलब अपडेट रहना उस अकॉर्डिंग देख लेना अपना। हूँ अगला अपना आता है अपने इंडिया के अंदर हम जो सर्वे होंगे टाइगर का हर 4 साल बाद किया जाता है। इस बार 2018 का सर्वे सीगा जो 4th सर्वे सीगा इमेज के अंदर तुम देख सकते हो, पहला होया 2006 के उदो टाइगर किन्ने से 1411, 2010 के हो 1706 टाइगर से, 2014 के 2226 से, 2018 के अंदर अपने को किन्ने टाइगर ने 2967 ने, जो तुम याद रखने के टोटल टाइगर किन्ने ने इंडिया के अंदर 2967 ने। हूँ जी रिपोर्ट सी 2018 की सी, तुम देख सकते हो मोदी जी मतलब रिलीज कर रहे हैं स्टेटस ऑफ आ टाइगर इन इंडिया 2018। 2018 की जी रिपोर्ट सी कदों आई है अपने को, 2019 आई हैगी, 22 जुलाई 2019 डाटा इन्होंने रिलीज़ किया गा, 2018 का डाटा 22 जुलाई में रिलीज़ किया। तो मतलब आप हूँ कहेंगे कि 2018 आप 18 का ही कहेंगे, तो वो अकॉर्डिंग सब तो वध जे टाइगर ने कि स्टेट के अंदर ने, मध्य प्रदेश के कोले ने, सब तो ज़्यादा दूजे नंबर पर किहदे कोल ने, कर्नाटका कोले, नंबर 3 ते हैगे ने उत्तराखंड कोले। मैं तुहानू टाइगर रिजर्व की गल नहीं कर रही, पर्टीकुलर मतलब किन्ने टाइगर ने, 10 टाइगर ने, 12 टाइगर ने, या 15 ने, या 100 टाइगर ने, इन्हां कोले उस दे अकॉर्डिंग मतलब हाईएस्ट नंबर पूछे गए ने टाइगरस दे किन्ने नेगे। तो अगला अपना जो सब तो बेस्ट टाइगर मैनेज टाइगर रिजर्व का अवार्ड क्यों मिला सीगा, सत्या मंगलम टाइगर रिजर्व है जो तमिलनाडु में मिला सीगा टाइगर रिजर्व की रिपोर्ट के अंदर। यह चारों के चारों क्वेश्चन रैपिडली हर एक एग्जाम के अंदर रिपीट हो रहे हैं, स्पैशली सैकेंड ते थर्ड पूछा जाता है भी सैकेंड नंबर से जी
ਆਬਾਦੀ ਸੀਗੀ ਇਹ ਕਿੱਥੋਂ ਦੀ ਸੀਗੀ ਟਾਈਗਰ ਸੀ ਸਭ ਤੋਂ ਜ਼ਿਆਦਾ ਕਿਹਦੋ ਦੀ ਸੀ ਕਰਨਾਟਕਾ ਦੀ ਸੀ ਨੰਬਰ 3 'ਤੇ ਉੱਤਰਾਖੰਡ 1 ਨੰਬਰ 'ਤੇ ਮੱਧਿਆ ਪ੍ਰਦੇਸ਼ ਹੈ ਅਤੇ ਬੈਸਟ ਮਿਲਿਆ ਗਾ ਸੱਤਿਆ ਮੰਗਲਮ ਨੂੰ ਆਪਣਾ ਇਹਦੇ ਅਕੋਰਡਿੰਗ ਅਤੇ ਆਪਣਾ ਜਿਹੜਾ ਹੁਣ ਇੱਕ ਕੁਸ਼ਚਨ ਕੀ ਬਣਦਾ ਹੈਗਾ ਇਸ ਰਿਪੋਰਟ ਦੇ ਅਕੋਰਡਿੰਗ ਕਹਿੰਦੇ ਸਭ ਤੋਂ ਜ਼ਿਆਦਾ ਟਾਈਗਰ ਇੰਡੀਆ ਦੇ ਅੰਦਰ ਪਾਏ ਜਾਂਦੇ ਪੂਰੇ ਵਰਲਡ ਦੇ ਵਿੱਚੋਂ ਕਿੰਨੇ ਪਰਸੈਂਟ ਨੇ ਪੂਰੇ ਮਤਲਬ ਵਰਲਡ ਦਾ 60% ਟਾਈਗਰ ਹੈਗਾ ਇੰਡੀਆ ਦੇ ਅੰਦਰ ਹੈਗਾ ਠੀਕ ਹੈ ਇਹ ਵੀ ਆਪਣਾ ਕੁਸ਼ਚਨ ਬਣਦਾ ਹੈਗਾ ਇਹਦੇ ਅਕੋਰਡਿੰਗ ਨੈਕਸਟ ਆਉਂਦਾ ਹੈਗਾ ਹੁਣ ਜਿਹੜਾ ਇਹ ਵਾਲਾ ਮੈਪ ਹੈਗਾ ਇਹ ਆਫਿਸ਼ੀਅਲੀ ਮੈਪ ਹੈਗਾ ਆਫਿਸ਼ੀਅਲੀ ਮੈਨੂੰ ਸਾਰਾ ਕੁਛ ਲੱਤਾ ਹੋਇਆ ਸਾਈਡ ਤੋਂ ਲੱਤਾਂ ਨੇ ਪਰਟੀਕੁਲਰ ਤੋਂ ਸਾਰਾ ਇਹ ਵਾਲਾ ਇਹ ਮੈਪ ਵੀ ਇਹਨਾਂ ਦਾ ਆਫਿਸ਼ੀਅਲੀ ਹੈ ਹੁਣ ਤੁਸੀਂ ਆਹ ਵਾਲੇ ਦੋ ਦੇਖੋ ਇਹ ਵਾਲਾ ਕਿਹੜਾ ਆਪਣਾ ਇਹ ਹੈਗਾ ਆਪਣਾ ਆਂਧਰਾ ਪ੍ਰਦੇਸ਼ ਅਤੇ ਤੇਲੰਗਾਨਾ ਨੀਚੇ ਆਪਣਾ ਇਹ ਆਂਧਰਾ ਪ੍ਰਦੇਸ਼ ਦੇ ਵਿੱਚ ਆਉਂਦਾ ਹੈਗਾ ਅਮਰਾਵਾਦ ਜਿਹੜਾ ਤੇਲੰਗਾਨਾ ਦੇ ਅੰਦਰ ਆਉਂਦਾ ਹੈਗਾ ਪਹਿਲਾਂ ਆਪਣਾ ਆਂਧਰਾ ਪ੍ਰਦੇਸ਼ ਅਤੇ ਤੇਲੰਗਾਨਾ ਦੋਨੇ ਇਕੱਠੀਆਂ ਸੀਗੀਆਂ ਜਦੋਂ ਆਂਧਰਾ ਪ੍ਰਦੇਸ਼ ਅਤੇ ਤੇਲੰਗਾਨਾ ਅਲੱਗ ਅਲੱਗ ਹੋ ਗਏ ਤਾਂ ਇਹਨਾਂ ਦਾ ਟਾਈਗਰ ਰਿਜ਼ਰਵ ਇੱਕ ਸੀਗਾ ਆਹ ਵਾਲਾ ਬਟ ਜਦੋਂ ਪਾਰਟ ਡਿਵਾਈਡ ਹੋ ਗਿਆ ਤਾਂ ਅੱਧਾ ਕੁ ਪਾਰਟ ਤੇਲੰਗਾਨਾ ਕੋਲ ਚਲਾ ਗਿਆ ਅੱਧਾ ਕੁ ਪਾਰਟ ਆਂਧਰਾ ਪ੍ਰਦੇਸ਼ ਕੋਲ ਰਹਿ ਗਿਆ ਜਿਹੜਾ ਪਾਰਟ ਤਾਂ ਆਂਧਰਾ ਪ੍ਰਦੇਸ਼ ਕੋਲ ਰਹਿ ਗਿਆ ਉਹਦਾ ਨਾਮ ਕੀ ਹੈਗਾ TS ਆਪਣਾ ਨਾਗਾਰਜੁਨ NSTR ਹੈ ਅਤੇ ਜਿਹੜਾ ਤੇਲੰਗਾਨਾ ਦੇ ਕੋਲ ਉਹਦਾ ਨਾਮ ਕੀ ਹੈਗਾ ਅਮਰਾਵਾਦ ਅੱਗੇ ਦੇਖਦੇ ਆਪਾਂ ਕੀ ਚੀਜ਼ ਹੈਗੀ ਤਾਂ ਕਰਕੇ ਨਾਮ ਉਹਦਾ ਚੇਂਜ ਕਰ ਦਿੰਦੇ ਨੇ ਨੈਕਸਟ ਆਉਂਦਾ ਆਪਣਾ ਆਂਧਰਾ ਪ੍ਰਦੇਸ਼ ਦੇ ਕੋਲ ਸਿਰਫ ਇੱਕ ਟਾਈਗਰ ਰਿਜ਼ਰਵ ਹੈ ਕਿਹੜਾ ਨਾਗਾਰਜੁਨ ਸਾਗਰ ਸ਼੍ਰੀ ਸਲੈਮ ਟਾਈਗਰ ਰਿਜ਼ਰਵ ਹੈ ਜਿੱਥੇ ਕੁਸ਼ਚਨ ਦੇ ਵਿੱਚ ਸਟਾਰ ਲੱਗਿਆ ਹੋਇਆ ਦੈਟ ਮੀਨਸ ਉਹ ਕਿਸੇ ਨਾ ਕਿਸੇ ਸਟੇਟ ਦੇ ਨਾਲ ਲੱਗਿਆ ਹੋਇਆ ਸੀਗਾ ਉਹਦਾ ਪਾਰਟ ਕਿਸੇ ਹੋਰ ਪਾਸੇ ਹੈਗਾ ਆਂਧਰਾ ਪ੍ਰਦੇਸ਼ ਅਲੱਗ ਹੋਇਆ ਸੀ ਕਿਤੋਂ ਤੇਲੰਗਾਨਾ ਤੋਂ ਅਲੱਗ ਹੋ ਗਿਆ ਸੀ ਮਤਲਬ ਆਪਣਾ ਤਾਂ ਉਹਦੇ ਵੀ ਜਿਹੜਾ ਪਾਰਟ ਚਲਾ ਗਿਆ ਉਹਦਾ ਨਾਮ ਕੀ ਹੈਗਾ ਅਮਰਾਵਾ ਟਾਈਗਰ ਰਿਜ਼ਰਵ ਪੇਪਰ ਦੇ ਅੰਦਰ ਕੁਸ਼ਚਨ ਆ ਚੁੱਕਿਆ ਹੈਗਾ ਕਿ ਕਹਿੰਦੇ ਆਂਧਰਾ ਪ੍ਰਦੇਸ਼ ਦਾ ਇੱਕ ਟਾਈਗਰ ਰਿਜ਼ਰਵ ਹੈ ਕਿਹੜਾ ਨਾਗਾਰਜੁਨ ਸਾਗਰ ਸ਼੍ਰੀ ਸਲੈਮ ਟਾਈਗਰ ਰਿਜ਼ਰਵ ਦਾ ਜਿਹੜਾ ਹਿੱਸਾ ਤੇਲੰਗਾਨਾ ਦੇ ਕੋਲ ਚਲਾ ਗਿਆ ਉਹਦਾ ਨਾਮ ਕੀ ਹੈਗਾ ਉਹਦਾ ਨਾਮ ਕੀ ਹੈਗਾ ਅਮਰਾਵਾਦ ਦਾ ਇੱਦਾਂ ਕੁਸ਼ਚਨ ਪੇਪਰ ਦੇ ਵਿੱਚ ਆਏ ਹੋਏ ਨੇਗੇ ਤੁਸੀਂ ਧਿਆਨ ਦੇ ਅੰਦਰ ਰੱਖਣੇ ਨੇ ਇਸ ਚੀਜ਼ ਨੂੰ ਨੈਕਸਟ ਆਉਂਦਾ ਹੈਗਾ ਅਰੁਣਾਚਲ ਪ੍ਰਦੇਸ਼ ਦਾ ਇਹਦੇ ਵਿੱਚ 3 ਨੇਗੇ ਪੱਕੇ ਟਾਈਗਰ ਰਿਜ਼ਰਵ ਨਾਮਦਫਾ ਟਾਈਗਰ ਰਿਜ਼ਰਵ ਕਮਲਾਂਗ ਟਾਈਗਰ ਰਿਜ਼ਰਵ ਹੁਣ ਜਿਹੜਾ ਕਮਲਾਂਗ ਟਾਈਗਰ ਰਿਜ਼ਰਵ ਹੈ ਇਹ 55 ਟਾਈਗਰ ਰਿਜ਼ਰਵ ਆਪਣੇ ਇੰਡੀਆ ਦੇ ਵਿੱਚ ਜਿਹੜੇ ਸੈਂਟਰ ਸਰਕਾਰ ਨੇ ਸਿਰਫ 50 ਟਾਈਗਰ ਰਿਜ਼ਰਵ ਅਪਰੂਵ ਕੀਤੇ ਹੋਏ ਨੇਗੇ ਆਪਣੇ ਕੋਲ ਮਤਲਬ ਆਪਾਂ ਕਹਿ ਸਕਦੇ ਹਾਂ ਕਿ 50 ਟਾਈਗਰ ਰਿਜ਼ਰਵ ਨੇ ਜਿਹੜੇ ਕਿ ਅਪਰੂਵਡ ਨੇਗੇ ਬਾਕੀ ਹੋ ਸਕਦਾ ਤੁਹਾਨੂੰ ਕਿਤੇ ਅਲੱਗ ਵੀ ਮਿਲਣ ਉਹ ਕਿਉਂ ਹੁੰਦਾ ਕਈ ਵਾਰੀ ਕੁਛ ਸਟੇਟਸ ਆਪਦੇ ਡਿਕਲੇਅਰ ਕਰ ਦਿੰਦੀਆਂ ਨੇ ਸਪੋਜ਼ ਕਰੋ ਆਪਣਾ ਹੁਣ ਰੀਸੈਂਟਲੀ ਕਿਹਨੇ ਕੀਤਾ ਹੈਗਾ ਰਾਜਸਥਾਨ ਅਤੇ ਮੱਧ ਪ੍ਰਦੇਸ਼ ਨੇ ਕੀਤੇ ਨੇ ਬਟ ਹਾਲੇ ਸੈਂਟਰ ਸਰਕਾਰ ਨੇ ਉਹਨੂੰ ਪਰੂਵ ਨਹੀਂ ਕੀਤਾ ਠੱਪਾ ਨਹੀਂ ਲਗਾਇਆ ਉਹਨਾਂ 'ਤੇ ਤਾਂ ਕਰਕੇ ਆਪਾਂ ਉਹਨੂੰ ਮੰਨਾਂਗੇ ਹਲੇ 50 ਹੀ ਜਦੋਂ ਸੈਂਟਰ ਸਰਕਾਰ ਨੇ ਪਰੂਵ ਕਰਤੇ ਤਾਂ ਅੱਗੇ ਉਹਦੀ ਗਿਣਤੀ ਵਧੇਗੀ ਤਾਂ ਕਰਕੇ ਹਾਲੇ ਤੱਕ ਆਪਣੇ ਕੋਲ ਕਿੰਨੇ ਟੋਟਲ 50 ਹੀ ਨੇ ਇਹ ਧਿਆਨ ਰੱਖਣਾ ਤੁਸੀਂ ਅਰੁਣਾਚਲ ਪ੍ਰਦੇਸ਼ ਕੋਲ ਕਿੰਨੇ ਨੇਗੇ 3 ਨੇਗੇ ਇਹਦੀ ਟ੍ਰਿਕ ਕਿਵੇਂ ਆ ਅਰੁਣਾਚਲ ਨੂੰ ਪੁੱਛੇ ਤੇਰਾ ਪੱਕਾ ਨਾਮ ਕੀ ਹੈਗਾ ਉਹ ਕਹਿੰਦਾ ਮੇਰਾ ਨਾਮ ਹੈਗਾ ਗਾ ਕਮਲਾਂਗ ਅਰੁਣਾਚਲ ਪ੍ਰਦੇਸ਼ ਤੋਂ ਅਰੁਣਾਚਲ ਪ੍ਰਦੇਸ਼ ਲੈ ਕੇ ਪੱਕਾ ਨਾਮ ਕੀ ਹੈਗਾ ਪੱਕੇ ਟਾਈਗਰ ਰਿਜ਼ਰਵ ਨਾਮ ਪੁੱਛਿਆ ਤੋਂ ਨਾਮ ਦਫਾ ਕੀ ਕਹਿੰਦਾ ਉਹਨਾਂ ਕਹਿੰਦਾ ਮੇਰਾ ਨਾਮ ਕਮਲਾਂਗ ਹੈ ਉਹ ਹੁਣ 50 ਸਾਲ ਦਾ ਹੋ ਗਿਆ ਮਤਲਬ ਕਮਲਾਂਗ ਟਾਈਗਰ ਰਿਜ਼ਰਵ ਸੀ ਜਿਹੜਾ 50ਵਾਂ ਟਾਈਗਰ ਰਿਜ਼ਰਵ ਸੀ ਜਿਹੜਾ 2016 ਦੇ ਅੰਦਰ ਅਪਰੂਵ ਹੋਇਆ ਸੀ ਸੈਂਟਰ ਸਰਕਾਰ ਨੇ ਅਪਰੂਵ ਕੀਤਾ ਸੀਗਾ ਨੈਕਸਟ ਆਉਂਦਾ ਆਪਣਾ ਅਸਾਮ ਅਸਾਮ ਦੇ ਵਿੱਚ 4 ਨੇ ਕਿਹੜੇ ਕਿਹੜੇ ਕਜ਼ੀਰੰਗਾ ਟਾਈਗਰ ਰਿਜ਼ਰਵ ਔਰੰਗ ਟਾਈਗਰ ਰਿਜ਼ਰਵ ਮਾਨਸ ਟਾਈਗਰ ਰਿਜ਼ਰਵ ਅਤੇ ਨਾ ਮੇਰੀ ਟਾਈਗਰ ਰਿਜ਼ਰਵ ਇਹਦੀ ਟ੍ਰਿਕ ਕੀ ਹੈਗੀ ਕਾਜੀ ਤੁਸੀਂ ਦੇਖਿਆ ਹੋਏਗਾ ਮੁਸਲਮਾਨਾਂ ਦੇ ਅੰਦਰ ਕਾਜੀ ਹੁੰਦੇ ਨੇ ਠੀਕ ਹੈ ਉਹ ਕਹਿੰਦਾ ਮੈਨੂੰ ਉਹਨੂੰ ਰੰਗ ਨਾ ਲਗਾਓ ਰੰਗ ਉਹ ਰੰਗ ਤੋਂ ਕੀ ਬਣ ਗਿਆ ਰੰਗ ਕਹਿੰਦਾ ਉਹਨੇ ਮਨਾ ਕਰਤਾ ਠੀਕ ਹੈ ਨਾ ਮੇਰੇ ਨਾਲ ਲਗਾਓ ਕਹਿੰਦਾ ਅਸਾਂ ਦੇ ਨਾਲ ਲਗਾਓ ਅਸਾਂ ਤੋਂ ਕੀ ਬਣ ਗਿਆ ਅਸਾਮ ਅਸਾਂ ਦੇ ਰੰਗ ਨਾ ਪਾਓ ਕਈ ਵਾਰ ਪੰਜਾਬੀ 'ਚ ਇੱਦਾਂ ਵੀ ਬੋਲਦੇ ਨੇ ਨਾ ਅਸਾਂ ਤੋਂ ਕੀ ਬਣ ਗਿਆ ਅਸਾਮ ਕਾਜੀ ਤੋਂ ਕਜਰੰਗਾ ਰੰਗ ਨਾ ਲਗਾਓ ਤੋਂ ਔਰੰਗ ਮਨਾ ਕਰਤਾ ਤੋਂ ਮਾਨਸ ਨਾ ਮੇਰੇ ਨਾਲ ਲਗਾਓ ਕਹਿੰਦਾ ਠੀਕ ਹੈ ਮੇਰੇ ਨਾਲ ਲਗਾਓ ਮਤਲਬ ਨਾ ਮੇਰੀ ਟਾਈਗਰ ਰਿਜ਼ਰਵ ਇਹ ਆਪਣੇ 4 ਆਉਂਦੇ ਨੇਗੇ ਅਸਾਮ ਦੇ ਅੰਦਰ ਨੈਕਸਟ ਆਉਂਦਾ ਹੈਗਾ ਬਿਹਾਰ ਬਿਹਾਰ ਦੇ ਅੰਦਰ 21 ਪਾਇਆ ਜਾਂਦਾ ਕਿਹੜਾ ਹੈਗਾ ਵਾਲਮੀਕੀ ਟਾਈਗਰ ਰਿਜ਼ਰਵ ਨੈਕਸਟ ਆਉਂਦਾ ਹੈਗਾ ਛੱਤੀਸਗੜ੍ਹ ਦੇ ਅੰਦਰ 3 ਨੇ ਕਿਹੜੇ ਉਦਯੰਤੀ ਸੀਤਾ ਨਦੀ ਟਾਈਗਰ ਰਿਜ਼ਰਵ ਅਚਨਾ ਕਮਰ ਟਾਈਗਰ ਰਿਜ਼ਰਵ ਅਤੇ ਅਗਲਾ ਹੈਗਾ ਆਪਣਾ ਇੰਦਰਵਤੀ ਟਾਈਗਰ ਰਿਜ਼ਰਵ ਇਹ ਇੱਦਾਂ ਹੀ ਟ੍ਰਿਕ ਕੁਛ ਬਣੀ ਨਹੀਂ ਹੈਗੀ ਠੀਕ ਹੈ ਨੈਕਸਟ ਆਉਂਦਾ ਆਪਣਾ ਝਾਰਖੰਡ ਦਾ ਹੈਗਾ ਪਲਮਾਊ ਟਾਈਗਰ ਰਿਜ਼ਰਵ ਹੁਣ ਝਾਰਖੰਡ ਦੇ ਅੰਦਰ ਇੱਕ ਹੋਰ ਕੀ ਹੈਗਾ ਨੈਸ਼ਨਲ ਪਾਰਕ ਹੈ ਕਿਹੜਾ ਬੈਤਲਾ ਨੈਸ਼ਨਲ ਪਾਰਕ ਜਿਹੜਾ ਪਾਰਟ ਤਾਂ ਮਤਲਬ ਨੈਸ਼ਨਲ ਪਾਰਕ ਹੈ ਉਹਨੂੰ ਕੀ ਬੋਲਿਆ ਦਾ ਨਾਮ ਰੱਖਤਾ ਇਹਨਾਂ ਨੇ ਬੈਤਲਾ ਜਿਹੜਾ ਮਤਲਬ ਟਾਈਗਰ ਰਿਜ਼ਰਵ ਦਾ ਨਾਮ ਕੀ ਰੱਖਤਾ ਪਲਮਾਊ ਹੈਗੀ ਜਗ੍ਹਾ ਇੱਕੋ ਹੀ ਹੈਗੀ ਉਹਦੇ ਅੰਦਰ ਹੀ ਮਤਲਬ ਕੁਛ ਪਾਰਟ ਨੂੰ ਇਹਨੇ ਟਾਈਗਰ ਰਿਜ਼ਰਵ ਡਿਕਲੇਅਰ ਕਰਤਾ ਕੁਛ ਨੂੰ ਨੈਸ਼ਨਲ ਪਾਰਕ ਡਿਕਲੇਅਰ ਕਰਤਾ ਇਹ ਚੀਜ਼ ਧਿਆਨ ਰੱਖਣੀ ਹੈ ਨੈਕਸਟ ਆਉਂਦਾ ਕਰਨਾਟਕਾ ਕਰਨਾਟਕਾ ਦੇ ਹੈਗੇ ਨੇ 5 ਕਿਹੜਾ ਆਉਂਦਾ ਹੈਗਾ BRT ਕਹਿੰਦੇ ਆਪਾਂ ਜਾਂ ਬਿਲੀਗਿਰੀ ਰੰਗਾਨਾਥਨ ਮੰਦਰ ਨਾਗਰਹੋਲੇ ਟਾਈਗਰ ਰਿਜ਼ਰਵ ਡੰਡੇਨਲੀ ਅੰਸ਼ੀ ਟਾਈਗਰ ਰਿਜ਼ਰਵ ਬਾਂਦੀਪੁਰ ਟਾਈਗਰ ਰਿਜ਼ਰਵ ਬਦਰਾ ਟਾਈਗਰ ਰਿਜ਼ਰਵ ਠੀਕ ਹੈ ਇਹ ਆਪਣੇ 5 ਆਉਂਦੇ ਨੇਗੇ ਆਂਧਰਾ ਪ੍ਰਦੇਸ਼ ਤੋਂ ਯਾਦ ਕਿੱਦਾਂ ਕਰਾਂਗੇ ਇੱਕ ਬਿੱਲੀ ਸੀ ਠੀਕ ਹੈ ਬਿੱਲੀ ਦੇ ਕੀ ਕਰਦੀ ਸੀਗੀ ਨਾਟਕ ਕਰਦੀ ਫਿਰਦੀ ਸੀ ਨਾਟਕ ਮਤਲਬ ਕਰਨਾਟਕ ਬਿੱਲੀ ਤੋਂ ਬਿੱਲੀਗਿਰੀ ਨਗਰ ਨਗਰ ਜਾਂਦੀ ਸੀ ਉਹ ਮਤਲਬ ਇੱਧਰ ਭਾਗੀ ਉੱਧਰ ਭਾਗੀ ਉਹ ਨਗਰ ਭਾਗੀ ਕਦੇ ਕਿਤੇ ਭਾਗੀ ਠੀਕ ਹੈ ਨਗਰ ਹੋਲੇ ਉਹਦਾ ਕੀ ਕੀਤਾ ਬਿੱਲੀ ਦੇ ਡੰਡਾ ਮਾਰ ਕੇ ਉਹਨੂੰ ਫੜ ਲਿਆ ਡੰਡਾ ਮਾਰਿਆ ਮਤਲਬ ਡੰਡੇਲੀ ਅੰਸ਼ੀ ਡੰਡਾ ਮਾਰ ਕੇ ਉਹਨੂੰ ਕੀ ਕਰ ਲਿਆ ਬੰਦੀ ਬਣਾ ਲਿਆ
ਟਾਈਗਰ ਰਿਜ਼ਰਵ, ਇਹ ਆਪਣੇ ਚਾਰ ਦੀ ਟ੍ਰਿਕ ਬਣਦੀ ਹੈ। ਪੰਜਵਾਂ ਤੁਸੀਂ ਇੱਦਾਂ ਹੀ ਕਰ ਲੈਣਾ, ਬਾਦਰਾ ਟਾਈਗਰ ਰਿਜ਼ਰਵ, ਠੀਕ ਹੈ। ਬਿੱਲੀ ਇਹਦੇ ਨਾਟਕ ਕਰਦੀ ਫਿਰਦੀ ਸੀ, ਨਗਰ ਨਗਰ ਜਾਂਦੀ ਸੀ, ਡੰਡਾ ਮਾਰ ਕੇ ਉਹਨੂੰ ਬੰਦੀ ਬਣਾ ਲਿਆ ਬਿੱਲੀ ਨੂੰ, ਦੈਟ ਇਜ਼ ਆ ਕਰਨਾਟਕਾ ਦੇ ਹੈਗੇ ਨੇ ਆਪਣੇ। ਨੈਕਸਟ ਆਉਂਦਾ ਹੈਗਾ ਕੇਰਲਾ, ਕੇਰਲਾ ਦਾ ਕਿਹੜੇ ਆਉਂਦੇ ਨੇ, ਦੋ ਨੇਗੇ, ਪੈਰੀਆਰ ਅਤੇ ਪਾਰੰਬਿਕੁਲਮ ਟਾਈਗਰ ਰਿਜ਼ਰਵ, ਦੋਨੋਂ ਹੀ ਆਪਣੇ ਟਾਈਗਰ ਰਿਜ਼ਰਵ ਹੀ ਨੇ ਕੇਰਲਾ ਦੇ ਅੰਦਰ। ਪੇਰੀਆਰ ਕੇਰਲਾ ਦੇ ਅੰਦਰ ਨਦੀ ਵੀ ਹੈਗੀ, ਤਾਂ ਯਾਦ ਰੱਖਣਾ ਨਦੀ ਵੀ ਇੱਕ ਟਾਈਗਰ ਰਿਜ਼ਰਵ ਵੀ ਹੈਗਾ। ਨੈਕਸਟ ਆਉਂਦਾ ਹੈਗਾ ਮੱਧਿਆ ਪ੍ਰਦੇਸ਼, ਮੱਧਿਆ ਪ੍ਰਦੇਸ਼ ਦੇ ਕੋਲ ਸਭ ਤੋਂ ਜ਼ਿਆਦਾ ਨੇ, ਇਹ ਵੀ ਧਿਆਨ ਰੱਖਣਾ, ਠੀਕ ਹੈ। ਸਭ ਤੋਂ ਜ਼ਿਆਦਾ ਮੱਧਿਆ ਪ੍ਰਦੇਸ਼ ਦੇ ਕੋਲ ਨੇ ਕਿਹੜੇ ਕਿਹੜੇ ਨੇ, ਕਾਨਾ ਟਾਈਗਰ ਰਿਜ਼ਰਵ, ਸਤਪੁੜਾ, ਪੰਨਾ, ਸੰਜੇ ਦੁਬੜੇ ਟਾਈਗਰ ਰਿਜ਼ਰਵ, ਪੈਂਚ ਟਾਈਗਰ ਰਿਜ਼ਰਵ ਅਤੇ ਬਾਂਧਵਗੜ੍ਹ ਟਾਈਗਰ ਰਿਜ਼ਰਵ। ਇਹਦੇ ਵਿੱਚ ਜਿਹੜਾ ਪੈਂਚ ਟਾਈਗਰ ਰਿਜ਼ਰਵ ਹੈਗਾ, ਇੱਕ ਆਪਣਾ ਮੱਧਿਆ ਪ੍ਰਦੇਸ਼ ਦੇ ਵਿੱਚ ਵੀ ਹੈ, ਇੱਕ ਆਪਣਾ ਮਹਾਰਾਸ਼ਟਰਾ ਦੇ ਵਿੱਚ ਵੀ ਹੈਗਾ। ਐਗਜ਼ਾਮ ਦੇ ਵਿੱਚ ਨਹੀਂ ਆਉਂਦਾ, ਪੁੱਛਿਆ ਜਾਂਦਾ, ਕਿਉਂਕਿ ਇਹ ਕਾਫੀ, ਮਤਲਬ ਆਪਾਂ ਕਹਿ ਦਿੰਦੇ ਹਾਂ ਇਸ ਨਾਮ ਦੇ ਕਾਫੀ ਨੇ ਕਿ, ਤਾਂ ਕਰਕੇ ਕਨਫਿਊਜ਼ਨ ਹੁੰਦੀ ਹੈਗੀ ਐਗਜ਼ਾਮ ਦੇ ਅੰਦਰ, ਨਹੀਂ ਪੁੱਛਿਆ ਜਾਂਦਾ ਹੈਗਾ। ਜਿਹਦੇ ਇਹਦਾ ਡਾਊਟ ਹੈਗਾ, ਇਸ ਦਾ ਡਾਊਟ ਮੈਂ ਤੁਹਾਨੂੰ ਕਲੀਅਰ ਕਰੂੰਗੀ ਨੈਸ਼ਨਲ ਪਾਰਕ ਦੇ ਅੰਦਰ ਵੀ ਕੀ ਫਰਕ ਹੈਗਾ, ਕਿਵੇਂ ਹੈ, ਕੀ ਨਹੀਂ। ਫਿਲਹਾਲ ਤੁਸੀਂ ਇੱਦਾਂ ਹੀ ਯਾਦ ਕਰ ਲੈਣਾ ਇਸ ਚੀਜ਼ ਨੂੰ, ਅਤੇ ਉਹਨਾਂ ਦੇ ਟ੍ਰਿਕ ਦੇਖ ਲਓ ਕੀ ਚੀਜ਼ ਹੈਗਾ। ਆਪਣੇ ਜਿਹੜੇ ਕਾਨਾ ਬੋਲਿਆ ਜਾਂਦਾ ਕ੍ਰਿਸ਼ਨ ਜੀ ਨੂੰ, ਠੀਕ ਹੈ, ਕਾਨਾ ਟਾਈਗਰ ਰਿਜ਼ਰਵ, ਕ੍ਰਿਸ਼ਨ ਜੀ ਨੇ ਕੀ ਕੀਤਾ, ਸੱਤ ਤਰ੍ਹਾਂ ਦੇ ਪੰਨੇ ਪਾ ਲਏ। ਪੰਨਾ ਕਿਸ ਨੂੰ ਬੋਲਿਆ ਜਾਂਦਾ ਹੈਗਾ, ਜਿਹੜੀ ਤੁਸੀਂ ਲੋਕਾਂ ਦੇ ਕਈ ਵਾਰ ਦੇਖਿਆ ਹੋਏਗਾ ਰਿੰਗ ਪਾਈ ਹੁੰਦੀ ਹੈ ਹਰੇ ਜਿਹੇ ਕਲਰ ਦੀ, ਉਹ ਜਿਹੜਾ ਮੋਤੀ ਹੁੰਦਾ ਉਹਨੂੰ ਕੀ ਕਹਿੰਦੇ ਹਾਂ ਆਪਾਂ, ਪੰਨਾ ਕਹਿੰਦੇ ਹਾਂ। ਤਾਂ ਕਾਨਾ ਜੀ ਨੇ ਸੱਤ ਤਰ੍ਹਾਂ ਦੇ ਰਿੰਗਸ ਪਾ ਲਈਆਂ ਇੱਦਾਂ ਦੀਆਂ, ਠੀਕ ਹੈ, ਸੋਰੀ। ਅਤੇ ਆਪਣਾ ਹੁਣ ਇਸ ਤੋਂ ਬਾਅਦ ਕੀ ਸੀਗੇ, ਕਾਨਾ ਜੀ ਨੂੰ ਮਤਲਬ ਗਾਂ ਬਹੁਤ ਪਿਆਰੀ ਹੁੰਦੀ ਸੀ, ਠੀਕ ਹੈ, ਗਾਂ ਸੀਗੀ ਉਹ ਡੁੱਬਰੀ ਸੀਗੀ, ਠੀਕ ਹੈ। ਡੁੱਬਰੀ ਤੋਂ ਕੀ ਆ ਗਿਆ ਆਪਣਾ ਸੰਜੇ ਡੁੱਬਰੀ, ਡੁੱਬਰੀ ਸੀ। ਤਾਂ ਕਾਨਾ ਜੀ ਨੇ ਕੀ ਕੀਤਾ, ਉਹਨੂੰ ਪੇਚ ਨਾਲ ਬੰਨਤਾ, ਬਾਂਧਤਾ, ਬਾਂਧਤਾ ਮਤਲਬ ਹਿੰਦੀ 'ਚ ਬੋਲਦੇ ਨੇ ਬਾਂਧਵਗੜ੍ਹ, ਤੋਂ ਬਾਂਧਤਾ ਪੇਚ ਨਾਲ। ਪੇਚ ਆਪਾਂ ਕਹਿੰਦੇ ਨੱਟ ਲਗਾ ਕੇ ਜਾਂ ਪੇਚਕਸ ਲਗਾ ਕੇ ਉਹਨੂੰ ਉੱਤੇ ਬੰਨਿਆ ਹੈ ਗਾਂ ਨੂੰ, ਠੀਕ ਹੈ। ਅਤੇ ਇਹ ਹੈਗੇ ਨੇ ਆਪਣੇ 6 ਦੇ, ਕਾਨਾ ਤੋਂ ਮਤਲਬ ਕੀ ਬਣ ਗਿਆ ਆਪਣੇ ਕਾਨਾ ਟਾਈਗਰ ਰਿਜ਼ਰਵ, ਸਤਪੁੜਾ 7 ਨੇਗੇ, ਸਤਪੁੜਾ ਟਾਈਗਰ ਰਿਜ਼ਰਵ, ਪੰਨਾ ਤੋਂ ਆਪਣਾ ਪੰਗਨਾ ਟਾਈਗਰ ਰਿਜ਼ਰਵ, ਡੁੱਬਰੀ ਸੀਗੀ ਤੋਂ ਸੰਜੇ ਡੁੱਬਰੀ, ਅਤੇ ਪੰਚ ਤੋਂ ਮਤਲਬ ਪੇਚ ਤੋਂ ਪੈਂਚ, ਅਤੇ ਬੰਨਤਾ ਉਹਨੂੰ ਬਾਂਧਵਗੜ੍ਹ ਟਾਈਗਰ ਰਿਜ਼ਰਵ। ਹੁਣ ਜਿਹੜਾ ਪਾਰਟ ਸਟਾਰ ਲੱਗਿਆ ਹੋਇਆ ਨਾ ਸੰਜੇ ਦੁਬਰੀ 'ਤੇ, ਅਤੇ ਜਿਹੜਾ ਪਾਰਟ ਕਹਿੰਦੇ ਸੰਜੇ ਦੁਬਰੀ ਦਾ ਕਿਸੇ ਹੋਰ ਪਾਸੇ ਆ, ਕਿਹੜੀ ਸਟੇਟ ਦੇ ਵਿੱਚ ਹੈਗਾ, ਉਹ ਹੈਗਾ ਛੱਤੀਸਗੜ੍ਹ ਦੇ ਅੰਦਰ ਗੁਰੂਗਾਸੀ ਨੈਸ਼ਨਲ ਪਾਰਕ। ਧਿਆਨ ਰੱਖਣਾ ਇਹ ਨੈਸ਼ਨਲ ਪਾਰਕ ਹੈ, ਟਾਈਗਰ ਰਿਜ਼ਰਵ ਨਹੀਂ ਹੈਗਾ। ਮਤਲਬ ਜਿਹੜਾ ਪਾਰਟ ਦਾ ਛੱਤੀਸਗੜ੍ਹ ਅਤੇ ਮੱਧਿਆ ਪ੍ਰਦੇਸ਼ ਨਾਲ ਨਾਲ ਲੱਗਦੇ ਨੇ, ਜਮਾਂ ਜਿਹੜਾ ਮਤਲਬ ਬਾਉਂਡਰੀ ਦੇ ਨਾਲ ਪਾਰਕ ਆਉਂਦਾ ਹੈਗਾ, ਜਿਹੜਾ ਹਿੱਸਾ ਮੱਧਿਆ ਪ੍ਰਦੇਸ਼ ਦੇ ਕੋਲ ਹੈਗਾ ਉਹ ਸੰਜੇ ਡੁਬਰੀ ਟਾਈਗਰ ਰਿਜ਼ਰਵ ਹੈ, ਜਿਹੜਾ ਹਿੱਸਾ ਛੱਤੀਸਗੜ੍ਹ ਦੇ ਕੋਲ ਆ ਉਹ ਹੈਗਾ ਗੁਰੂਗਾਸੀ ਸੰਜੇ ਨੈਸ਼ਨਲ ਪਾਰਕ। ਹੁਣ ਇੱਕ ਆਪਣਾ ਮੱਧਿਆ ਪ੍ਰਦੇਸ਼ ਨੇ ਆਪਦਾ ਇੱਕ ਹੋਰ ਡਿਕਲੇਅਰ ਕਰਤਾ ਸੱਤਵਾਂ ਟਾਈਗਰ ਰਿਜ਼ਰਵ, ਕਿਹੜਾ, ਰੱਤਾ ਪਾਣੀ। ਬਟ ਹਲੇ ਸੈਂਟਰ ਸਰਕਾਰ ਨੇ ਇਹਨੂੰ ਅਪਰੂਵ ਨਹੀਂ ਕੀਤਾ, ਜਦੋਂ ਸੈਂਟਰ ਸਰਕਾਰ ਅਪਰੂਵ ਕਰ ਦੇਗੀ ਤਾਂ ਇਹ ਲਿਸਟ ਦੇ ਵਿੱਚ ਆ ਜਾਂਦਾ ਟਾਈਗਰ ਪ੍ਰੋਜੈਕਟ ਦੇ ਅੰਦਰ। ਫਿਲਹਾਲ ਹਲੇ ਇਹ ਟਾਈਗਰ ਪ੍ਰੋਜੈਕਟ ਦੇ ਅੰਦਰ ਨਹੀਂ ਆ ਰਿਹਾ, ਸੋਰੀ। ਨੈਕਸਟ ਆਉਂਦਾ ਆਪਣਾ ਮਹਾਰਾਸ਼ਟਰਾ ਦਾ, ਤੁਹਾਨੂੰ ਦੱਸਿਆ ਸੀ ਪੈਂਚ ਇਹਦੇ ਅੰਦਰ ਵੀ ਆਉਂਦਾ, ਮੱਧਿਆ ਪ੍ਰਦੇਸ਼ ਦੇ ਅੰਦਰ ਵੀ ਆਉਂਦਾ ਹੈਗਾ, ਠੀਕ ਹੈ, ਧਿਆਨ ਰੱਖਣਾ। ਅਤੇ ਹੁਣ ਪਹਿਲਾਂ ਆਉਂਦਾ ਆਪਣਾ ਤੜੋਬਾ ਅੰਧੇਰੀ ਟਾਈਗਰ ਰਿਜ਼ਰਵ, ਫਿਰ ਮਹਿਲਗਾ ਟਾਈਗਰ ਰਿਜ਼ਰਵ, ਸ਼ਹਿਆਦਰੀ ਟਾਈਗਰ ਰਿਜ਼ਰਵ, ਨਵੇਂਗਾਓਂ ਨਾਜ਼ਗੀਰਾ, ਬੋਰ ਟਾਈਗਰ ਰਿਜ਼ਰਵ ਅਤੇ ਪੈਂਚ ਟਾਈਗਰ ਰਿਜ਼ਰਵ। ਇਹਦਾ ਟ੍ਰਿਕ ਕੀ ਹੈਗਾ, ਮਤਲਬ ਅੰਧੇਰਾ ਸੀਗਾ, ਠੀਕ ਹੈ, ਅੰਧੇਰੇ ਦੇ ਅੰਦਰ ਮਤਲਬ ਉਹ ਕੀ ਸੀਗਾ, ਮਤਲਬ ਉਹ ਨਹਾਉਂਦਾ, ਅੰਧੇਰੇ 'ਚ ਨਹਾਉਂਦਾ ਸੀਗਾ, ਤਾਂ ਉੱਥੇ ਕੀ ਹੋ ਗਿਆ, ਮੈਲ ਚੜ ਗਈ, ਠੀਕ ਹੈ, ਮੈਲ ਚੜ ਗਈ। ਉਹਨੂੰ ਕਹਿੰਦੇ ਵੀ ਤੂੰ ਨਹਾ ਲੈ, ਫਿਰ ਉਹਨੂੰ ਯਾਦ ਆਉਂਦਾ ਹੈਗਾ ਵੀ ਸਾਡੇ ਇਸ 'ਤੇ ਇੱਕ ਨਵਾਂ ਨਵਾਂ ਕੀ ਬਣਾਇਆ ਹੈਗਾ, ਬੋਰ ਬਣਾਇਆ। ਤੁਸੀਂ ਦੇਖਿਆ ਪੰਜਾਬ ਦੇ ਅੰਦਰ ਆਹ ਚੀਜ਼ ਹੁੰਦੀ ਹੈਗੀ ਬੋਰ, ਠੀਕ ਹੈ, ਨਵਾਂ ਨਵਾਂ ਬੋਰ ਬਣਾਇਆ, ਅਤੇ ਉਸ 'ਚ ਜਾ ਕੇ ਨਹਾ ਲੈ। ਕਹਿੰਦੇ ਉਹ ਕਹਿੰਦਾ ਵੀ ਤੂੰ ਨਹਾਉਣ ਤੋਂ ਪਹਿਲਾਂ ਕੀ ਕਰ ਲਈ, ਉਹਦਾ ਪੇਚ ਕੱਸ ਲਈ, ਉਹ ਬਹੁਤ ਥੋੜ੍ਹਾ ਲੂਜ਼ ਹੈਗਾ, ਬੋਰ ਲੂਜ਼ ਹੈਗਾ, ਤਾਂ ਉਹਨਾਂ ਕੱਸ ਕੇ ਨਹਾਈ। ਤਾਂ ਮਤਲਬ ਅੰਧੇਰਾ ਸੀਗਾ, ਦੈਟ ਮੀਨਸ ਤੜੋਬਾ ਅੰਧੇਰੀ ਟਾਈਗਰ ਰਿਜ਼ਰਵ, ਮੈਲ ਸੀਗੀ ਚੜੀ ਹੋਈ ਅਤੇ, ਤਾਂ ਮੈਲਗਾ ਟਾਈਗਰ ਰਿਜ਼ਰਵ, ਉਹਨੂੰ ਯਾਦ ਆਇਆ ਤਾਂ ਸਹਿਯਾਦਰੀ ਟਾਈਗਰ ਰਿਜ਼ਰਵ, ਨਵੇਂ ਨਵਾਂ ਬਣਾਇਆ ਸੀ ਬੋਰ, ਦੈਟ ਇਜ਼ ਅ ਨਵੇਂਗਾਓਂ ਨਾਚਗੀਰਾ ਨਾਗਜ਼ੀਰਾ ਟਾਈਗਰ ਰਿਜ਼ਰਵ, ਬੋਰ ਲਗਾਇਆ ਹੋਇਆ ਤਾਂ ਬੋਰ ਟਾਈਗਰ ਰਿਜ਼ਰਵ, ਪੇਚ ਕੱਸ ਲਈ ਤਾਂ ਦੈਟ ਇਜ਼ ਅ ਪੈਂਚ ਟਾਈਗਰ ਰਿਜ਼ਰਵ। ਇਹ ਹੈਗੇ ਨੇ ਮਹਾਰਾਸ਼ਟਰਾ ਦੇ। ਨੈਕਸਟ ਆਉਂਦਾ ਹੈਗਾ ਮਿਜ਼ੋਰਮ ਦੇ ਅੰਦਰ ਇੱਕ ਹੀ ਪਾਇਆ ਜਾਂਦਾ, ਕਿਹੜਾ ਹੈਗਾ, ਡੰਪਾ ਟਾਈਗਰ ਰਿਜ਼ਰਵ। ਨੈਕਸਟ ਆਉਂਦਾ ਉੜੀਸਾ ਦਾ ਸਿੰਪਲੀਪਲ ਟਾਈਗਰ ਰਿਜ਼ਰਵ ਅਤੇ ਸਤਕੋਸ਼ਾ ਟਾਈਗਰ ਰਿਜ਼ਰਵ। ਇਹਨੂੰ ਯਾਦ ਕਿੱਦਾਂ ਕਰਾਂਗੇ, ਇੱਕ ਲੜਕੀ ਸੀਗੀ ਜਿਹੜੀ ਕਿ ਸੀਗੀ ਬਹੁਤ ਸਿੰਪਲ ਸੀਗੀ, ਸਾਰਾ ਦਿਨ ਚੁੰਨੀ ਓੜ ਕੇ ਰੱਖਦੀ ਸੀ, ਤਾਂ ਲੋਕ ਉਹਨੂੰ ਕੋਸਦੇ ਸੀ, ਤੈਨੂੰ ਕੁਛ ਫੈਸ਼ਨ ਬਾਰੇ ਨਹੀਂ ਪਤਾ, ਇੱਦਾਂ ਨਹੀਂ ਪਤਾ, ਠੀਕ ਹੈ। ਇੱਕ ਲੜਕੀ ਸੀਗੀ, ਸਿੰਪਲ ਸੀ, ਸਿੰਪਲ ਤੋਂ ਕੀ ਆ ਗਿਆ, ਸਿੰਪਲੀਪਲ, ਓੜ ਦੇ ਆਪਾਂ ਕਹਿੰਦੇ ਹਿੰਦੀ 'ਚ ਬੋਲ ਦੇਗੇ, ਚੁੰਨੀ ਓੜ ਕੇ ਰੱਖਦੀ ਸੀ, ਓੜ ਮਤਲਬ ਪਹਿਣ ਕੇ ਰੱਖਦੀ ਸੀ, ਓੜ ਤੋਂ ਕੀ ਬਣ ਗਿਆ, ਉੜੀਸਾ। ਉਹਨੂੰ ਲੋਕ ਕੋਸਦੇ ਸੀ, ਦੈਟ ਇਜ਼ ਸਤਕੋਸੀਆ। ਉੜੀਸਾ ਦੇ ਦੋ ਨੇਗੇ, ਸਿੰਪਲੀਪਲ, ਸਿੰਪਲੀਪਲ ਅਤੇ ਸਤਕੋਸੀਆ। ਨੈਕਸਟ ਆਉਂਦਾ ਆਪਣਾ ਰਾਜਸਥਾਨ, ਰਾਜਸਥਾਨ ਦੇ ਅੰਦਰ ਤਿੰਨ ਨੇ ਫਿਲਹਾਲ ਤਾਂ ਸੈਂਟਰ ਵੱਲੋਂ ਪਰੂਫ ਨੇ, ਜਿਹੜੇ ਰਣਥੰਬੋਰ, ਸਰਿਸਕਾ ਅਤੇ ਮੁਕੰਦਰਾ ਹਿਲ ਟਾਈਗਰ ਰਿਜ਼ਰਵ। ਬਟ ਲੇਟੈਸਟ ਹੁਣੀ ਹੁਣੀ ਸਰਕਾਰ ਨੇ ਥੋੜ੍ਹੇ ਦਿਨ ਪਹਿਲਾਂ ਹੀ ਕੀ ਕਿਹਾ ਹੈਗਾ, ਉੱਥੇ ਸੈਂਟਰ ਸਰਕਾਰ ਨੇ ਨਹੀਂ, ਸਟੇਟ ਨੇ ਕਿਹੜਾ ਬਣਾਤਾ ਹੈਗਾ, ਕੁੰਭਲਗੜ੍ਹ ਟਾਈਗਰ ਰਿਜ਼ਰਵ ਦਾ ਬਣਾਉਣ 'ਤੇ ਕਹਿ ਰਹੇ ਨੇ ਕਿ ਰਾਜਸਥਾਨ ਦੇ ਵਾਲੇ, ਠੀਕ ਹੈ, ਕੁੰਭਲਗੜ੍ਹ ਟਾਈਗਰ ਰਿਜ਼ਰਵ। ਬਟ ਹਲੇ
ਕਲੱਕੜ ਮੁੰਡਨ ਤੁਰਾਈ ਟਾਈਗਰ ਰਿਜ਼ਰਵ, ਅੰਨਾ ਮਲਾਈ, ਮੁਦਮ ਮਲਾਈ, ਸੱਤਿਆ ਮੰਗਲਮ ਟਾਈਗਰ ਰਿਜ਼ਰਵ ਯਾਦ ਕਿੱਦਾਂ ਕਰਾਂਗੇ? ਟ੍ਰਿਕ ਕੀ ਹੈ, ਤਾਈ ਦਾ ਇੱਕ ਮੁੰਡਾ ਸੀਗਾ, ਨਾਮ ਕੀ ਉਹਦਾ ਸੱਤਿਆ, ਉਹਨੂੰ ਕੀ ਹੈ ਮਲਾਈ ਬਹੁਤ ਪਸੰਦ ਸੀ, ਤਾਈ ਤੋਂ ਕੀ ਆ ਗਿਆ ਤਮਿਲਨਾਡੂ, ਮੁੰਡੇ ਤੋਂ ਮੁੰਡੇ ਤੋਂ ਕੀ ਆ ਗਿਆ ਉਹਦਾ ਮੁੰਡਨ ਤੁਰਾਈ, ਕਲੱਕੜ ਮੁੰਡਨ ਤੁਰਾਈ ਟਾਈਗਰ ਰਿਜ਼ਰਵ, ਸੱਤਿਆ ਤੋਂ ਕੀ ਬਣ ਗਿਆ ਆਪਣਾ ਸੱਤਿਆ ਮੰਗਲਮ ਟਾਈਗਰ ਰਿਜ਼ਰਵ, ਮਲਾਈ ਵਾਲੇ ਦੋ ਨੇ ਆਪਣੇ ਕੋਲ ਅੰਨਾ ਮਲਾਈ ਅਤੇ ਮੁਦਮ ਮਲਾਈ, ਮਤਲਬ ਤਾਈ ਦੇ ਮੁੰਡਾ ਸੱਤਿਆ ਸੀਗਾ, ਮਲਾਈ ਬਹੁਤ ਪਸੰਦ ਸੀਗੀ। ਨੈਕਸਟ ਆਉਂਦਾ ਹੈਗਾ ਤੇਲੰਗਾਨਾ, ਤੇਲੰਗਾਨਾ ਦੇ ਅੰਦਰ ਦੋ ਨੇ ਕਿਹੜੇ ਕਿਹੜੇ, ਅਮਰਾਵਤ ਟਾਈਗਰ ਰਿਜ਼ਰਵ ਅਤੇ ਕਵਲ ਟਾਈਗਰ ਰਿਜ਼ਰਵ। ਤੁਹਾਨੂੰ ਦੱਸਿਆ ਸੀਗਾ ਅਮਰਾਵਤ ਦਾ ਪਾਠ ਕਿਹਦੇ ਕੋਲ ਆਉਂਦਾ ਹੈਗਾ, ਆਂਧਰਾ ਪ੍ਰਦੇਸ਼ ਦੇ ਕੋਲ, ਦੈਟ ਇਜ਼ ਅ ਨਾਗਾਰਜੁਨ ਸਾਗਰ ਸ਼ੀਸਲੈਮ ਟਾਈਗਰ ਰਿਜ਼ਰਵ, ਇਹਦਾ ਪਾਠ ਹੈਗਾ। ਨੈਕਸਟ ਆਉਂਦਾ ਹੈਗਾ ਆਪਣਾ ਉੱਤਰ ਪ੍ਰਦੇਸ਼ ਦੇ ਵਿੱਚ, ਆਪਣੇ ਤਿੰਨ ਆਉਂਦੇ ਨੇ ਦੁਧਵਾ, ਪੀਲੀਭੀਤ ਅਤੇ ਅਮਨਗੜ੍ਹ ਟਾਈਗਰ ਰਿਜ਼ਰਵ। ਟ੍ਰਿਕ ਕੀ ਹੈਗੀ, ਅਮਨ ਨਾਮ ਦਾ ਇੱਕ ਲੜਕਾ ਸੀਗਾ, ਉਹਨੂੰ ਕਹਿੰਦੇ ਤੂੰ ਤਾਂ ਮੇਰਾ ਸ਼ੇਰ ਪੁੱਤ ਹੈ, ਠੀਕ ਹੈ ਤੂੰ ਨੀਚੇ ਉੱਤਰ ਕੇ ਆ, ਦੁੱਧ ਪੀ ਲਾ ਆ, ਠੀਕ ਹੈ ਉਹ ਉੱਪਰ ਬੈਠਾ ਜਿਹੜਾ, ਉਹਨੂੰ ਨੀਚੇ ਉੱਤਰ ਕੇ ਆ। ਅਮਨ ਤੋਂ ਕੀ ਬਣ ਗਿਆ ਆਪਣਾ ਅਮਨਗੜ੍ਹ, ਸ਼ੇਰ ਤੋਂ ਕੀ ਬਣ ਗਿਆ ਮਤਲਬ ਟਾਈਗਰ ਰਿਜ਼ਰਵ ਹੈ, ਠੀਕ ਹੈ ਆਪਣਾ ਯਾਦ ਰੱਖਣਾ ਤੁਸੀਂ। ਉੱਤਰ ਤੋਂ ਕੀ ਆ ਗਿਆ ਉੱਤਰ ਪ੍ਰਦੇਸ਼, ਨੀਚੇ ਆ ਕੇ ਦੁੱਧ ਪੀ, ਦੁੱਧ ਤੋਂ ਕੀ ਬਣ ਗਿਆ ਦੁੱਧਵਾ, ਪੀ ਲਿਆ ਮਤਲਬ ਤੂੰ ਪੀਲੀ ਬੀਤ, ਇਹ ਆਪਣੇ ਬਣ ਗਏ ਉੱਤਰ ਪ੍ਰਦੇਸ਼ ਦੇ। ਹੁਣ ਜਿਹੜਾ ਕਹਿੰਦੇ ਸਟਾਰ ਲੱਗਿਆ ਹੋਇਆ ਅਮਨਗੜ੍ਹ 'ਤੇ, ਇਹਦਾ ਇੱਕ ਪਾਰਟ ਕਿਹਦੇ ਕੋਲ ਹੈਗਾ, ਉੱਤਰਾਖੰਡ ਕੋਲ। ਉੱਤਰਾਖੰਡ ਦਾ ਜਿਹੜਾ ਇੱਕ ਤੁਸੀਂ ਸੁਣਿਆ ਹੋਏਗਾ ਕੋਰਬੇਟ ਨੈਸ਼ਨਲ ਪਾਰਕ ਵੀ, ਆਪਾਂ ਕੋਰਬੇਟ ਟਾਈਗਰ ਰਿਜ਼ਰਵ ਵੀ ਕਹਿੰਦੇ ਹੈਗੇ, ਜਿਮ ਕੋਰਬੇਟ ਟਾਈਗਰ ਰਿਜ਼ਰਵ ਵੀ ਕਹਿੰਦੇ ਹੈਗੇ ਇਹਨੂੰ, ਤਾਂ ਉਹ ਦੋਨੇ ਬਾਉਂਡਰੀ ਸ਼ੇਅਰ ਕਰਦੇ ਨੇ ਆਪਣੀ ਉੱਤਰ ਪ੍ਰਦੇਸ਼ ਦੇ ਨਾਲ ਅਤੇ ਉੱਤਰਾਖੰਡ ਦੇ ਨਾਲ, ਇਹ ਵਾਲਾ ਪਾਰਟ ਉਹਦੇ ਕੋਲ ਵੀ ਹੈਗਾ। ਨੈਕਸਟ ਆਉਂਦਾ ਉੱਤਰਾਖੰਡ ਦੇ, ਉੱਤਰਾਖੰਡ ਦੇ ਕੋਲ ਦੋ ਨੇ, ਇੱਕ ਤੋਂ ਦੱਸ ਦਿੱਤਾ ਕੋਰਬੇਟ ਟਾਈਗਰ ਰਿਜ਼ਰਵ ਜਾਂ ਜਿਮ ਕੋਰਬੇਟ ਟਾਈਗਰ ਰਿਜ਼ਰਵ, ਇੱਕ ਹੈਗਾ ਰਾਜਾ ਜੀ। ਇਹਦੀ ਟ੍ਰਿਕ ਕੀ ਹੈਗੀ, ਜਿਮ ਅਤੇ ਰਾਜਾ, ਇੱਕ ਆਹ ਛੋਟਾ ਬੇਬੀ ਸੀਗਾ, ਠੀਕ ਹੈ ਨਾਮ ਕੀ ਹੈ ਜਿਮ ਹੈ, ਅਤੇ ਰਾਜਾ ਤੁਹਾਨੂੰ ਪਤਾ ਜਿਹੜੇ ਮਹਾਰਾਜਾ ਰਾਜਾ ਵਗੈਰਾ ਹੁੰਦੇ ਨੇ, ਹਾਥੀ ਉੱਪਰ ਬੈਠਾ ਸੀਗਾ। ਇਹ ਕਹਿੰਦੇ ਤੂੰ ਉੱਤਰ ਥੱਲੇ ਉੱਤਰ, ਕਹਿੰਦੇ ਜਾ ਕੇ ਸ਼ੇਰ ਦੇ ਮੂੰਹ 'ਚ ਖੰਡ ਪਾ ਗਿਆ, ਉੱਤਰ ਕੇ ਖੰਡ ਪਾ ਮਤਲਬ ਉੱਤਰਾਖੰਡ, ਠੀਕ ਹੈ। ਦੋ ਕਿਹੜੇ ਕਿਹੜੇ ਨੇ, ਜਿਮ ਅਤੇ ਰਾਜਾ ਦੋਨੇ ਗਏ ਉੱਤਰ ਕੇ ਖੰਡ ਪਾਉਣ ਲੱਗ ਗਏ ਸ਼ੇਰ ਦੇ ਮੂੰਹ 'ਚ, ਸ਼ੇਰ ਦੇ ਮੂੰਹ 'ਚ ਮਤਲਬ ਟਾਈਗਰ ਦੇ, ਠੀਕ ਹੈ ਟਾਈਗਰ ਦੇ ਰਿਜ਼ਰਵ ਨੇ ਆਪਣੇ ਜਿਮ ਕੋਰਬੇਟ ਨੈਸ਼ਨਲ ਪਾਰਕ, ਰਾਜਾ ਜੀ ਨੈਸ਼ਨਲ ਆਪਣੇ ਜਿਮ ਕੋਰਬੇਟ ਟਾਈਗਰ ਰਿਜ਼ਰਵ ਅਤੇ ਰਾਜਾ ਜੀ ਟਾਈਗਰ ਰਿਜ਼ਰਵ ਉੱਤਰਾਖੰਡ ਦੇ ਨੇ ਆਪਣੇ। ਇਹਦਾ ਜਿਹੜਾ ਪਾਰਟ ਹੈਗਾ ਸਟਾਰ ਲੱਗਿਆ ਹੋਇਆ ਹੈਗਾ ਕਿਹਦੇ ਕੋਲ, ਯੂਪੀ ਦੇ ਕੋਲ, ਮਤਲਬ ਵਾਈਸ ਵਰਸਾ ਤਾਂ ਹੈਗਾ ਹੀ ਆਪਣਾ, ਠੀਕ ਹੈ ਇਹ ਅਮਨਗੜ੍ਹ ਅਮਾਨਗੜ੍ਹ ਟਾਈਗਰ ਰਿਜ਼ਰਵ। ਨੈਕਸਟ ਆਉਂਦਾ ਹੈਗਾ ਵੈਸਟ ਬੰਗੋਲ, ਵੈਸਟ ਬੰਗੋਲ ਦੇ ਅੰਦਰ ਦੋ ਨੇ ਕਿਹੜੇ ਕਿਹੜੇ, ਸੁੰਦਰਬਨਸ ਟਾਈਗਰ ਰਿਜ਼ਰਵ ਅਤੇ ਹੈਗੇ ਨੇ ਬੁਕਸਾ ਟਾਈਗਰ ਰਿਜ਼ਰਵ। ਯਾਦ ਕਿੱਦਾਂ ਕਰੋਗੇ, ਪੱਛਮੀ ਬੰਗਾਲ ਦੇ ਪਿੱਛੇ ਕੀ ਲੱਗਿਆ ਹੋਇਆ ਹੈਗਾ, ਬੰਗਾ, ਬੰਗਾ ਬੰਗਾ ਕਿਹਨੂੰ ਬੋਲਦੇ ਆਪਾਂ, ਚੂੜੀਆਂ ਨੂੰ, ਠੀਕ ਹੈ। ਬੰਗਾ ਕੀ ਨੇ, ਬਹੁਤ ਸੁੰਦਰ ਨੇ ਗੇ, ਉਹਨੂੰ ਬਕਸੇ 'ਚ ਪਾ ਦਿਉ, ਬਕਸਾ ਮਤਲਬ ਬੋਕਸ ਬੋਲਦੇ ਆਪਾਂ ਕਿ ਪੰਜਾਬੀ 'ਚ ਕਹਿੰਦੇ ਉਹਨੂੰ ਬਕਸਾ, ਠੀਕ ਹੈ। ਬੰਗਾ ਤੋਂ ਕੀ ਆ ਗਿਆ ਆਪਣਾ ਪੱਛਮੀ ਬੰਗਾਲ, ਸੁੰਦਰ ਤੋਂ ਸੁੰਦਰਬਨਸ, ਬਕਸੇ ਤੋਂ ਕੀ ਬਣ ਗਿਆ ਆਪਣਾ ਬੁਕਸਾ ਟਾਈਗਰ ਰਿਜ਼ਰਵ। ਇਹ ਵਾਲੇ ਆਉਂਦੇ ਨੇਗੇ ਵੈਸਟ ਬੰਗਾਲ ਦੇ। ਇਹ ਮੈਂ ਤੁਹਾਨੂੰ ਜੋ ਵੀ ਕੁਛ ਸਾਰੇ ਟਾਈਗਰ ਰਿਜ਼ਰਵ ਨੇ, ਆਈ ਥਿੰਕ ਬੋਲਣ 'ਚ ਕਈ ਵਾਰ ਨੈਸ਼ਨਲ ਪਾਰਕ ਮੂੰਹ 'ਚ ਨਿਕਲ ਗਿਆ ਹੋਵੇ ਤਾਂ ਸੋਰੀ, ਬਟ ਸਾਰੇ ਸਾਰੇ ਕੀ ਸੀ ਆਪਣੇ ਟਾਈਗਰ ਰਿਜ਼ਰਵ ਨੇਗੇ। ਸੋ ਥੈਂਕ ਯੂ, ਵੀਡੀਓ ਲੱਗੀ ਤਾਂ ਲਾਈਕ ਕਰਨਾ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ।